ਅਜੇ ਬਹੁਤ ਕਮਾਉਣਾ, ਇਹਦਾ 5% ਆ। ਆਏ ਓਏ ਲਵ ਯੂ। ਹਾਂ ਦੱਸ ਦਵਾਂ? ਦੱਸ ਦੋ ਚਲੋ। Get out the way. Who got a watch? Who got the time? I'm raising the clock. Even in my feelings, grind. Good morning folks. It's 11 AM right now. ਆਪਾਂ ਤਿਆਰ ਹੋਣਾ ਹਜੇ ਕਿਉਂਕਿ ਸਾਡਾ ਸਵੇਰ ਦਾ ਸੁਸਤੀ ਦਾ ਬੜਾ ਦਿਨ ਸੀਗਾ। ਕੱਲ ਅਸੀਂ ਕੁਝ ਜ਼ਿਆਦਾ ਹੀ ਐਕਟੀਵਿਟੀਜ਼ ਕਰ ਲਈਆਂ ਤੇ ਅੱਜ ਸਾਡਾ ਰੈਸਟ ਡੇ ਸੀਗਾ, ਬਟ ਫਿਰ ਵੀ ਅਸੀਂ 11 ਵਜੇ ਹੁਣ ਤਿਆਰ ਹੋ ਕੇ ਬੀਚ ਤੇ ਚੱਲੇ ਹਾਂ ਕਿਉਂਕਿ ਬੀਚ ਪਹਿਲਾਂ ਹੋ ਕੇ ਆਵਾਂਗੇ ਔਰ ਤੋਂ ਬਾਅਦ ਚ ਵੀ ਜਾਵਾਂਗੇ ਡੈਜ਼ਰਟ ਸਫਾਰੀ ਕਰਨ। Hey guys, what's up? How you all doing? And welcome to the another vlog of Rajan Luthra. Bumra is getting ready क्योंकि मैं तो कैब पानी अज बीच ते वीरा भरना बंदा पिया वा ते बस ऑल सैट आ तैयार होके निकलन लग्या। पेज अज सवेरे ही निकल गई, पेज अज तड़के सवेरे निकल गई, उन्होंने ही भेजता आप क्या भैन अही अज तेरे नाल किते नहीं जाना क्योंकि तू बहुत रोनी है तो तू जिथे जिथे घूमना घूमिया, असीं थोड़ी रेस्ट करनी है। वो 2-3 एक्टिविटीज़ कर आई आ, हुण असीं बीच ते चलने आ, सानूं उत्थे मिलेगी ਚੱਲੇ ਆ ਜੁਮੇਰਾ ਬੀਚ ਤੇ ਰਸਤੇ 'ਚੋਂ ਪੇਜ ਨੂੰ ਚੁੱਕਣਾ ਪੈ ਗਿਆ ਕਿਉਂਕਿ ਉਹ ਕਹਿੰਦੀ ਮੈਨੂੰ ਲੈ ਕੇ ਜਾਓ, ਮੈਂ ਸਿੱਧੀ ਨਹੀਂ ਆਉਣਾ। ਮਹਾਰਾਣੀ ਆ ਮਹਾਰਾਜ ਕਹਿ ਸਕਦੀ ਹੈ, ਇੱਥੇ ਕਿਤੇ ਹੀ ਹੋਣੀ ਆ, ਲੱਭਣ ਦੇ ਆ ਕਿੱਥੇ ਹੈਗੀ ਆ। ਭਾਈ ਕੱਪੜੇ ਕਿਹੜੇ ਪਾ ਗਈ ਅੱਜ? ਭਾਈ ਤੂੰ ਸੁੱਤੇ ਨਹੀਂ? ਅਸ ਤੂੰ ਤੇ ਮੇਰੇ ਨਾਲ ਜਦੋਂ ਉਧਰੋਂ ਹੀ ਨਿਕਲ ਗਈ ਉਹ। ਓਕੇ ਓਕੇ ਉਹ ਭਾਈ ਉਹ ਜਾ ਉਧਰ ਟਾਵਰ ਉਹ ਵਧੀਆ ਝੂਟਾ ਜਾ ਕਰੇ। I don't know ਵੀ ਉਹ ਝੂਟਾ ਹੀ ਆ ਕੀ ਆ। ਫੈਰੀ ਵੀ ਇੱਥੇ ਕੈਬ ਰੋਕਣਾ ਅਲਾਉਡ ਨਹੀਂ ਆ, ਮਤਲਬ ਤੁਸੀਂ ਪਾਰਕ ਨਹੀਂ ਕਰ ਸਕਦੇ। ਸੋ ਦੈਟਸ ਵਾਈ ਆਪਾਂ ਗੱਡੀ 'ਚ ਉਤਰ ਗਏ ਕਿਉਂਕਿ ਪੇਜ ਨਹੀਂ ਆਈ। ਤੇ ਹੁਣ ਤੁਹਾਨੂੰ ਮੈਂ ਸਭ ਤੋਂ ਘੈਂਟ ਚੀਜ਼ ਦਿਖਾਉਣ ਲੱਗਾ ਆਪਣੇ ਵਲੌਗ 'ਚ। 3 ਮਹਿੰਗੀਆਂ ਗੱਡੀਆਂ ਲਾਈਨ ਸਰ ਲੱਗੀਆਂ ਨੇ। ਪਹਿਲੀ ਠੀਕ ਹੈ ਇਹ ਫਰਾਰੀ ਜੇ ਨਹੀਂ ਲੈਂਬੋ ਭਾਈ, ਇਹ ਲੈਂਬੋ ਨਾ ਤਿੰਨੋਂ ਲੈਂਬੋ। ਇੱਕ ਹੈ ਲੈਂਬੋ, ਇੱਕ ਹੈ ਲੈਂਬੋ, ਨੋ ਲੀਨਿੰਗ ਨੋ ਟਚਿੰਗ ਉਹਨਾਂ ਨੇ ਪਹਿਲਾਂ ਲਿਖਿਆ, ਤੇ ਇੱਕ ਆ ਲੈਂਬੋ। ਕਿਆ ਬਾਤਾਂ ਮਹਾਰਾਜ, 3 ਲੈਂਬੋ ਤਿੰਨੋਂ ਮੇਰੀਆਂ ਹੋਣੀਆਂ ਇੱਕ ਦਿਨ। ਮਮਰੇ ਤਿੰਨੋਂ ਮੇਰੀਆਂ ਹੋ ਜਾਣਗੀਆਂ, ਤਿੰਨੋਂ ਮੇਰੀਆਂ one day soon। ਗਰਮੀ ਐਂਡ ਲੈਵਲ ਦੀ ਹੈ ਮਹਾਰਾਜ ਇੱਥੇ, ਪਰ ਆੜਾ ਪਿੱਛੇ ਵਿਊ ਆ ਤੇ ਆ ਜਿਹੜਾ ਆਉਂਦਾ ਨਾ ਝੂਟਾ, ਓ ਹੋ ਮਹਾਰਾਜ ਇੱਕ ਨੰਬਰ। ਗਰਮੀ ਬਹੁਤ ਆ ਇਸ ਸਮੇਂ, 29 ਡਿਗਰੀ ਆ, ਤੋਬਾ ਕਰਾ ਗਈ ਆ। ਵਿਊ ਚੈੱਕ ਕਰੋ। ਮੈਨੂੰ ਪਤਾ ਨਹੀਂ ਸੀ ਬੀਚ 'ਤੇ ਆ ਮਾਹੌਲ ਹੋਣਾ, ਜੇ ਪਤਾ ਹੁੰਦਾ ਮੈਂ ਫਿਰ ਆਪਣਾ ਸਮਾਨ ਲੈ ਕੇ ਆਉਣਾ, ਇਹਦੇ ਅੰਦਰ ਇੱਕ ਚੁੱਭੀ ਲਾ ਹੀ ਲੈਣੀ ਸੀ, ਉਹ ਮੈਨੂੰ ਪਤਾ ਨਹੀਂ ਸੀ। Get out the way. Who got a watch? Who got the time? I'm raising the clock. Even in my feelings, grind don't stop. Got big dreams, want big rocks. I got plans, you got talk. Heard it's real cheap, but it's really gon' cost. I'm tryna get these ends, build empires with my friends. I'm about handling my business. No time for stress over bullshit. You think success is an option? I'm tryna get this shit poppin' like woo. Big moves, my rules. Y'all heavy on the tweeting. I'll disappear a whole season like woo. Who said they looking for me? I'ma make you wait for it. ਹੁਣ ਤੁਹਾਨੂੰ ਵੀਰੋ ਵਿਖਾਇਆ ਨਾ ਮੁਹੱਲਾ ਲਿਆ ਜੀ ਕੀ ਹੈ ਇੱਥੇ, ਅੱਖਾਂ ਸੇਕਣ ਦੀ ਬਸ। ਥੈਂਕ ਯੂ ਬ੍ਰਦਰ, ਥੈਂਕ ਯੂ। ਤੇ ਅਸੀਂ ਇੱਥੇ ਬਹੁਤ ਅੱਖਾਂ ਸੇਕ ਲਈਆਂ, ਉਮੀਦ ਕਰਦੇ ਹਾਂ ਜਿਹੜਾ ਮੈਂ ਬੀ ਰੋਲ ਪੈਰ ਤੁਹਾਡੀਆਂ ਵੀ ਸੇਕ ਜਾਣਗੀਆਂ। ਭੈਣ ਨੂੰ ਚੱਪਲਾਂ ਰਹਿ ਗਈਆਂ। ਪਰ ਜੇ ਤੁਸੀਂ ਨਜ਼ਾਰਾ ਲੈਣਾ ਚਾਹੁੰਦੇ ਹੋ ਅਸਲੀ 'ਚ, ਕਮ ਟੂ ਦੁਬਈ ਹਬੀਬੀ। ਐਵੇਂ ਨਹੀਂ ਕਹਿੰਦੇ ਭਾਜੀ, ਇਸੇ ਕਰਕੇ ਕਹਿੰਦੇ ਵੀ ਕਮ ਟੂ ਦੁਬਈ ਹਬੀਬੀ। ਕੋਈ ਆਪਣਾ ਲੋਕੀ ਦਾ ਲੋਕੀ ਹੋਰ ਕੀ ਕੰਮ ਨੂੰ ਕਹਿੰਦੇ ਨੇ। ਆ ਕੋਈ ਆਪਣਾ ਮਹਿਲ ਬਣਾ ਗਿਆ। ਇਹਦਾ ਪਤਾ ਕਰਦੇ ਯਾਰ ਜੈਟਸਕੀ ਦਾ ਕੀ ਰੇਟ ਹੈ। ਓਕੇ ਭਾਜੀ, ਇਹਦਾ $100 ਵੀ ਦੇਣਾ ਪਊਗਾ, ਮੈਂ ਦੇ ਦੂੰਗਾ। ਜੈਟਸਕੀ ਦਾ $100? ਆਹੋ ਭਾਜੀ ਐਂਡ ਲੈਵਲ ਲਾ ਦੇਣਾ, ਐਂਡ ਚੀਜ਼ ਆ ਇਹ ਜੈਟਸਕੀ। ਜੈਟਸਕੀ ਦਾ ਮਜ਼ਾ ਬੜਾ ਹੁੰਦਾ। ਨਹੀਂ ਮੈਂ ਤਾਂ ਸਮੁੰਦਰ ਟੱਪ ਕੇ ਆਉਂ ਪੂਰਾ। ਜਾਨ ਜੀ ਤੇਲ ਨਾ ਮੁਕਾ ਦਿਓ। ਜਾਨ ਜੀ ਐਂਡ ਲਾਉਂਦੇ ਹੋਏ ਓਕੇ ਰਿਪੋਰਟ ਆ। ਮਾਹੌਲ ਇੱਕ ਨੰਬਰ ਆ। ਸਾਨੂੰ ਪੇਜ ਨਹੀਂ ਲੱਭਣ ਦੀ, ਅਸੀਂ ਉਹਨੂੰ ਲੱਭ ਹੋ ਗਏ ਅੱਧੇ, ਪਰ ਹੁਣ ਪੇਜ ਬੜੇ ਭਾਂਡੇ 'ਚ, ਸਾਨੂੰ ਬਹੁਤ ਕੁਝ ਹੋਰ ਵੇਖ ਗਿਆ। ਪੇਜ ਵੀ ਮਿਸ ਯੂ।
ਟੂ ਮੱਚ ਵੈਰੀ ਮੱਚ ਸੋ ਮੱਚ ਤੁਸੀਂ ਐਡਿਕਸ਼ਨ ਕਰਾਤੇ ਭਾਈ ਨੇ ਇੱਕੋ ਗੱਲ ਕਹੀ ਆ ਵੀ ਟੈਨਸ਼ਨ ਨਾ ਲਓ ਅੰਦਰ ਜਾਂਦੇ ਆ ਹੁਣ ਅਸੀਂ ਅੰਦਰ ਚੱਲੇ ਆ ਫੋਨ ਹੀ ਲੈ ਕੇ ਨਹੀਂ ਜਾਣਾ ਤੇ ਫੋਨ ਹੀ ਇੱਥੇ ਛੱਡ ਜਾਣਾ ਚੰਗਾ ਆਪਾਂ ਇਹਦਾ ਸਲਾਈ ਆ ਆਹ ਫਿਰ ਇਹਦੇ ਲਾਗੇ ਰੱਖ ਤੇ ਸ਼ੂਸ਼ ਆਪਣਾ ਮਿੱਟੀ ਨਾ ਪਾਇਓ ਉੱਤੇ ਨਹੀਂ ਪਤਾ ਕਰੋ ਮੈਂ ਤਾਂ ਦੱਸਦਾ ਮੈਂ ਉਹਨੇ ਕੁੱਟ ਦੇਣਾ ਨੂੰ ਇਹਦਾ ਆ ਖਿਲਾਰ ਦੋ ਉਹ ਤੋਲੀਆ ਮਤਲਬ ਲੰਮੇ ਨਹੀਂ ਭਾਜੀ ਉਹਨੇ ਆਈ ਨਹੀਂ ਖਿਲਾਰਨਾ ਰਹਿਣ ਦੋ ਓਏ ਬਾਡੀ ਬਿਲਡਿੰਗ ਬ੍ਰਦਰ ਚਲੋ ਚੱਲੀਏ ਚੱਲੇ ਆ ਬੀਚ ਤੇ ਨਹਾਉਣ ਬੜੇ ਰਿਓ ਕੁਝ ਨਾ ਕੁਝ ਬੀਰੋਲ ਤੇ ਦਵਾਂਗਾ ਸੋ ਵੀ ਗੋਇੰਗ ਓਕੇ ਬਾਏ ਓਕੇ ਚਾਪਲ ਲਾ ਲਓ ਚਾਪਲ and so guys page is taking my all the videos and pictures big thanks to page ਬਹੁਤ ਸਾਰਾ ਪਿਆਰ ਤੈਨੂੰ ਮਰ ਜਾਣੀਏ ਕਿਸੇ ਤੇ ਕੰਮ ਆਈਏ we are enjoying ਮਿੱਤਰੋ ਜੰਨਤ ਚ ਆ ਗਏ ਕਹਿੰਦੇ ਕਿੱਥੇ ਆ ਗਏ ਮਤਲਬ ਕਿੱਥੇ ਜੰਨਤ ਚ ਆ ਗਏ ਇੰਨਾ ਹੁਸਨ ਪਹਿਲੀ ਵਾਰੀ ਦੇਖਿਆ ਅੰਨੇ ਹੀ ਹੋ ਗਏ ਆ ਸੌਖਣਾ but it's good enjoying my best life enjoying this life I just love my life very much and thank you once again Paige Oh, it's a video. Paige it's a video Okay. enjoyment मछली जल की रानी है जीवन उसका पानी है थैंक्स अ लॉट जस्सी भाजी ਵੱਡਾ ਸ਼ੁਕਰੀਆ ਤੁਹਾਡਾ ਇੱਥੇ ਲੈ ਕੇ ਆਉਣ ਲਈ ਤੁਹਾਨੂੰ ਸੀਸਾ ਜੇ ਦਿਲੋਂ ਆ ਵੇਖੋ ਜਾਨ ਜੀ ਤਰੱਕੀਆਂ ਕਰੋ ਹੋਰ ਸ਼ਹਿਰਾਂ ਚ ਓ ਨਹੀਂ ਰੋਜੋ ਭੁੱਲ ਗਿਆ ਜਿਹੜੀ ਜੰਨਤ ਹੀ ਵੇਖ ਆਏ ਮਜ਼ਾ ਆ ਗਿਆ ਮਜ਼ਾ ਆ ਗਿਆ ਬਹੁਤ ਫਨ ਹੋ ਗਿਆ ਇੰਕੀ ਪੰਪ ਆਈ ਤੇ ਉਹ ਪੇਜ ਆ ਉਦੋਂ ਤੇ ਤੁਸੀਂ ਮਿਲਣੀ ਪੇਜ ਸੇ ਹਾਈ ਫੇਰ ਤੁਸੀਂ ਕਿਉਂ ਨਹੀਂ ਮਿਲੇ ਉਹ ਬਾਅਦ ਦੱਸਾਂਗੇ ਹਾਂ ਉਹ ਤੁਹਾਨੂੰ ਬਾਅਦ ਦੱਸਾਂਗੇ ਪੇਜ ਕਿਉਂ ਨਹੀਂ ਵਿਖਾਈ ਤੇ Do you love the beach? I love it Are you coming back tomorrow? yeah we are missing coming to back you. tomorrow we are coming back They are missing to you. we are 100% coming back tomorrow you will come with me 200. I'll come with you. okay by what time will we have to come here 6 a.m. okay cool I'm okay with it Just kidding. We are Acha. not going to sleep. yeah Okay. the Hussein we saw here na that's We insane are get blind. ਸਾਲੀ First time. ਜ਼ੀਰੋ ਬੈਂਡ ਵਾਲੀ ਅੰਗਰੇਜ਼ੀ ਮੇਰਾ ਭਰਾ ਮਾਰਦਾ ਆ ਐਂਡ ਜਾਨ ਜੀ ਇੱਧਰ ਪੂਰੇ ਚਿਲ ਮੋਡ ਚ ਮੋਡ ਅੱਜ ਭਾਜੀ ਆ ਰਹੇ ਨੇ ਪੂਰੇ ਵਲੌਗ ਚ ਵੇ ਹੌਲੀ ਹੌਲੀ ਭਾਈ ਨੇ ਡਰ ਕੱਢ ਲਿਆ ਆਪਣਾ ਨਹੀਂ ਦਾੜੀ ਅੱਜ ਕਟਾਈ ਨਾ ਹਾਂ ਓਕੇ ਅੱਜ ਭਾਜੀ ਦਾ ਹੁਸਨ ਲਿਸ਼ਕ ਗਿਆ ਤਾਂ ਕਰਕੇ ਕੱਛਾ ਸੌ ਜਾਣਾ ਵਾ ਸੋ ਕੇ ਜਿਹੜਾ ਵਾ ਜੋਕਸ ਪਾਰਟ ਥੈਂਕ ਯੂ ਜੱਸੀ ਭਾਜੀ ਫॉर ਬ੍ਰਿੰਗਿੰਗ ਅਸ ਦਿਲੋਂ ਧੰਨਵਾਦ ਬਹੁਤ ਸ਼ੁਕਰੀਆ ਭਰਾਵਾਂ ਨੂੰ। ਜਾ ਪੜਾ ਤੁਸੀਂ ਗ੍ਰੇਡ ਹਜੇ ਬਹੁਤ ਕਮਾਉਣਾ ਹਜੇ ਤਾਂ 5% ਆ ਆਏ ਓਏ ਲਵ ਯੂ Next? ਹਾਂ ਦਾਦਵਾ ਦੱਸ ਦੋ ਚਲੋ ਲੰਡਨ yeah baby we coming yeah ਅਗਸਤ 2023 yeah ਇੰਗਲੈਂਡ Yeah bro ਲਾੜੋ ਸਾਤਾ ਮਿੱਤਰੋ ਪਹੁੰਚ ਚੱਲੇ ਆ ਹੁਣ ਕੁਝ ਖਾ ਕੇ ਫਿਰ ਹੀ ਜਾਣਾ ਸਫਾਰੀ ਡੈਜ਼ਰਟ ਭਾਈ ਮੈਂ ਮਜ਼ਾਕ ਰਿਹਾ ਇਹ ਚ ਫੋਟੋਆਂ ਘੈਂਟ ਆ ਗਿਆ ਨਾ ਇਹਨੂੰ ਤਾਂ ਹੀ ਮੈਂ ਉੱਥੇ ਖੜਨਾ ਭਾਜੀ ਕਿਹਾ ਭਾਜੀ ਇਹਦੇ ਵਾਲੇ ਦੀ ਨਾ ਆ ਲਾ ਕੇ ਵੇਖਿਓ ਆ ਲਾ ਕੇ ਉਹ ਨਹੀਂ ਮਰੇ ਯਾਰ